मैं डॉक्टर गौरव ਕੋਲ ਆ ਰਿਹਾ ਔਰ ਬਹੁਤ ਅੱਛੀ ਤਰ੍ਹਾਂ ਮੇਰਾ ਇਲਾਜ ਹੋ ਰਿਹਾ, ਬਹੁਤ ਹੀ ਵਧੀਆ। ਮੈਨੂੰ ਸਾਹ ਦੀ ਤਕਲੀਫ ਐਸੀ ਸੀਗੀ, ਲੋਕੀ ਕਹਿੰਦੇ ਸੀ ਇਹਨੂੰ ਦਮਾ ਹੋ ਗਿਆ, ਲੇਕਿਨ ਮੈਂ ਇਹਨਾਂ ਕੋਲ ਆਉਣ ਤੋਂ ਬਾਅਦ 4 ਦਿਨਾਂ ਬਾਅਦ ਮੈਂ ਆਪ ਚੱਲ ਕੇ ਆਇਆ ਔਰ ਮੈਂ ਇਹਨਾਂ ਨੂੰ ਦੱਸਿਆ ਵੀ ਮੈਨੂੰ ਇਸ ਵੇਲੇ ਕੋਈ ਤਕਲੀਫ ਨਹੀਂ ਸਾਹ ਦੀ, ਮੈਂ ਬੜਾ ਸੋਹਣਾ ਭੱਜਿਆ ਫਿਰਦਾ, ਕੋਈ ਤਕਲੀਫ ਨਹੀਂ ਹੈ। ਇਸ ਤਰ੍ਹਾਂ 2-3 ਵਾਰੀ ਮੇਰੇ ਨਾਲ ਐਸਾ ਹੋਇਆ ਜਦ ਸਾਹ ਦੀ ਤਕਲੀਫ ਹੋਈ ਨਾ, 6-6 ਮਹੀਨੇ ਬਿਲਕੁਲ ਕੋਈ ਤਕਲੀਫ ਨਹੀਂ ਸੀ। ਉਹ ਵੀ ਮੈਂ ਜੇ ਖਾ ਲੈਂਦਾ ਸੀਗਾ ਕੁਛ ਨਾ ਕੁਛ ਤਾਂ ਹੁੰਦੀ ਸੀ, ਨਹੀਂ ਤਾਂ ਕੋਈ ਤਕਲੀਫ ਨਹੀਂ ਸੀ। ਇਹਨਾਂ ਦੀ ਦਵਾਈ ਤਾਂ ਮੈਨੂੰ ਸੋਨੇ 'ਤੇ ਸੁਹਾਗਾ ਬੈਠੀ। ਮੇਰਾ ਨਾਮ ਸੁਰਿੰਦਰਪਾਲ ਧੀਮਾਨ ਹੈ।